ਕਹਿ ਉੱਤਾ ਵਾਲੇ ਕੰਮ ਕਰਨਾ, ਤਾਂ ਹੀ ਤਾਂ ਮੇਰੇ ਕੋਲ ਜੁੱਤੀ ਖੜਕਦੀ। ਮੈਂ ਤੈਨੂੰ ਬੋਲਿਆ ਵੱਡੇ ਲੁਹਾਣੇ ਪਾਣੀ ਭਰਨਾ, ਤੇ ਛੋਟੇ ਲੁਹਾਣੇ ਭਰੀ ਰਹੀ ਤੱਕ। ਹੁਣ ਲੱਗਦੀ ਤੇਰੀ ਇਹਦੇ ਕੀ ਤਾਰੀ ਲੱਗਣੀ, ਇਹਦੇ ਤਾਰੀ ਲੱਗਦੀ ਹੈਗੀ। ਅਜਾ ਮੈਂ ਬੜਾ ਸੋਹਣਾ ਬੋਲਿਆ, ਮੈਂ ਕਿਹਾ ਵੱਡੇ ਲੁਹਾਣੇ ਪਾਣੀ ਭਰਿਆ, ਛੋਟੇ ਲੁਹਾਣੇ ਮੈਂ ਭਰਦਾ, ਉਹਦੇ ਮਜ਼ਾ ਨਹੀਂ ਹੁੰਦਾ। ਪਰ ਡੰਗਰੇ ਇਹ ਨਾ ਉਹੀ ਕੰਮ ਕੀਤਾ ਜਿਹੜਾ ਨਹੁੰ ਕਰਨਾ। ਹੁਣ ਤੂੰ ਦੱਸ ਨੋਈਏ ਦੇ ਨੋਈ ਹੁੰਦਾਗਾ? ਤੇਰੀ ਤਾਂ ਪਤਾ ਮੈਂ ਬਹੁਤ ਵਾਰੀ ਜੁੱਤੀ ਪਰੇਡ ਕਰਨੀ, ਸਿੱਧਾ ਕੰਮ ਕੋਈ ਕਰਨਾ ਨਹੀਂ, ਹਮੇਸ਼ਾ ਪੁੱਠਾ ਹੀ ਕੰਮ ਕਰਨਾ। ਨਾਲ ਤੈਨੂੰ ਮੈਂ ਬੋਲਿਆ ਡਿਟੋਲ ਦੀਆਂ ਬੂੰਦਾਂ 2 ਪਾਣੀ ਸੁੱਟੀ ਲਿਆ, ਉਹ ਵੀ ਨਹੀਂ ਸੁੱਟੀਆਂ ਹੋਣੀਆਂ। ਹੁਣ ਇੱਧਰ ਦੇਖਾਂ ਲੱਗਦੀ ਤੇਰੀ ਤਾਰੀ ਲੱਗਾ ਦੀ ਛੋਟੇ ਇਹ ਲੁਹਾਣੇ ਪਾਣੀ ਭਰੀ ਰਹੀ ਤੱਕ। ਨਾਲ ਮੇਰੀ ਪੂਲ ਤਾਂ ਬਾਹਰ ਹੀ ਰਹੀ ਇਹਦੀ, ਉਹ ਵੀ ਹੈ ਨਹੀਂ ਪਾਣੀ ਡੁੱਬਾ। ਤੇਰੀ ਤਾਂ ਪੁੱਤ ਮੈਂ ਬਹੁਤ ਵਾਰੀ ਝੰਡ ਲਾਣੀ ਫੜੀ।